ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿੱਥੇ ਆਪਾਂ ਅੱਜ ਖਲੋਤੇ ਹੋਏ ਹਾਂ, ਇਹ ਹੈ ਜੀ ਸਨੇਕ ਟੈਂਪਲ, ਸੱਪਾਂ ਦਾ ਟੈਂਪਲ। ਇਹ ਕਲਾਂਗ ਦੇ ਵਿੱਚ ਤੇ ਚਾਈਨੀਜ਼ ਟੈਂਪਲ ਹੈ, ਬਹੁਤ ਹੀ ਸੋਹਣਾ ਟੈਂਪਲ ਹੈ। ਇੱਥੇ ਅੰਦਰ ਸੱਪ ਵੀ ਤੁਹਾਨੂੰ ਮਿਲਣਗੇ ਤੇ ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ। ਇੱਥੇ ਲੋਕੀ ਆਉਂਦੇ ਨੇ ਪ੍ਰੇਅਰ ਕਰਨ ਵਾਸਤੇ। ਟੈਂਪਲ ਦੇ ਵਿੱਚ ਬਹੁਤ ਸ਼ਾਂਤੀ ਹੈ ਤੇ ਬਹੁਤ ਹੀ ਨਾਈਸ ਟੈਂਪਲ ਹੈ, ਛੋਟਾ ਜਿਹਾ ਟੈਂਪਲ ਹੈ। ਵੈਸੇ ਸਨੇਕ ਟੈਂਪਲ ਆਂਦੇ ਨੇ ਇਹਨੂੰ, ਪਰ ਕਹਿੰਦੇ ਨੇ ਅੰਦਰ ਸੱਪ ਰੱਖੇ ਹੋਏ ਇਹਨਾਂ ਨੇ, ਪਰ ਬਾਹਰ ਤੇ ਕੋਈ ਸੱਪ ਦਿਸਦਾ ਨਹੀਂ। ਨਾਮ ਹੈਗਾ ਸਨੇਕ ਟੈਂਪਲ। ਬਾਕੀ ਤੁਹਾਨੂੰ ਵਿਖਾਉਂਦੇ ਹਾਂ ਜੀ, ਚਲੋ ਸਾਰਾ ਟੈਂਪਲ ਬਹੁਤ ਸੋਹਣਾ ਹੈ। ਇੱਥੇ ਤੁਹਾਨੂੰ ਸੱਪਾਂ ਦੀਆਂ ਮੂਰਤੀਆਂ ਵੀ ਬਹੁਤ ਦਿਸਣਗੀਆਂ। ਆ ਜਿਹੜੇ ਥੰਮ ਨੇ, ਇਹ ਵੀ ਇਦਾਂ ਦੇ ਬਣਾਏ ਹੋਏ ਨੇ ਸੱਪਾਂ ਵਰਗੇ। ਆ ਦੇਖੋ ਵੱਡੇ ਵੱਡੇ ਸੱਪ। ਬਾਕੀ ਆਪਾਂ ਚੱਲਦੇ ਹਾਂ ਇਹਦੇ ਅੰਦਰ। ਇਹ ਤਾਂ ਮੇਨ ਐਂਟਰੈਂਸ ਟੈਂਪਲ ਦਾ। ਤੇ ਪਾਰਕਿੰਗ ਵੀ ਖੁੱਲੀ ਹੈ, ਬਾਹਰ ਗੱਡੀਆਂ ਗੁੱਡੀਆਂ ਲੱਗੀਆਂ ਹੋਈਆਂ। ਤੁਹਾਨੂੰ ਮੈਂ ਅੰਦਰ ਚੱਲ ਕੇ ਦਿਖਾਉਣਾ ਟੈਂਪਲ। ਦੇਖੋ ਜੀ, ਕੁੱਤਾ ਵੀ ਸੁੱਤਾ ਹੋਇਆ ਬਾਹਰ। ਆਹ ਦੇਖੋ ਨੀਚੇ ਸੁੱਤਾ ਹੋਇਆ ਵਿਚਾਰਾ। ਆਹ ਹੈ ਜੀ ਮੇਨ ਟੈਂਪਲ, ਬਹੁਤ ਹੀ ਨਾਈਸ। ਇਹ ਜਿਹੜੇ ਸੱਪਾਂ ਦੀ ਮੈਂ ਗੱਲ ਕਰਦਾ ਸੀ, ਉਹ ਆ ਨੇ। ਇਹ ਬਹੁਤ ਹੀ ਵੱਡੇ ਵੱਡੇ ਸੱਪ ਨੇ, ਤੁਸੀਂ ਦੇਖ ਸਕਦੇ ਹੋ। ਇਹ ਲੋਕੀ ਇਹਨਾਂ ਨੂੰ ਪੂਜਦੇ ਨੇ, ਪੈਸੇ ਛੱਡ ਕੇ ਜਾਂਦੇ ਨੇ। ਇੱਕ ਛੋਟਾ ਜਿਹਾ ਸੱਪ ਵੀ ਹੈਗਾ ਇੱਥੇ, ਆਹ ਸੀਗਾ। ਇਹ ਹੈ ਜੀ ਸਨੇਕ ਟੈਂਪਲ। ਵੱਡੇ ਵੱਡੇ ਸੱਪ, ਵੱਡੇ ਵੱਡੇ ਸੱਪ। ਟੈਂਪਲ ਬਹੁਤ ਹੀ ਸੋਹਣਾ। ਇਹ ਹੈਗਾ ਜੀ ਕਲਾਂਗ ਦੇ ਵਿੱਚ, ਕਾਫੀ ਵੱਡਾ ਅੰਦਰੋਂ। ਬਣਿਆ ਬੜਾ ਸੋਹਣਾ। ਹਰੇਕ ਥਾਂ ਸੱਪਾਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਵੱਡੀਆਂ ਵੱਡੀਆਂ। ਇੱਕ ਇੱਦਾਂ ਦਾ ਹੀ ਟੈਂਪਲ ਹੈਗਾ ਪੀਨਾਂਗ ਦੇ ਵਿੱਚ। ਉੱਥੇ ਮੰਨਿਆ ਜਾਂਦਾ ਹੈ ਵੀ ਸੱਪ ਵੈਸੇ ਆਮ ਤੌਰ 'ਤੇ ਫਿਰਦੇ ਰਹਿੰਦੇ ਨੇ ਉੱਥੇ। ਇੱਥੇ ਆਮ ਤੌਰ 'ਤੇ ਕੋਈ ਸੱਪ ਨਹੀਂ ਦਿਖਦਾ, ਪਰ ਇੱਥੇ ਇਹਨਾਂ ਨੇ ਪਿੰਜਰੇ ਦੇ ਵਿੱਚ ਸੱਪ ਕੇਜ ਦੇ ਵਿੱਚ ਰੱਖੇ ਹੋਏ ਨੇ। ਬਾਕੀ ਕਾਫੀ ਲੋਕੀ ਆਏ ਹੋਏ ਨੇ ਇੱਥੇ ਪ੍ਰੇਅਰ ਕਰਨ ਵਾਸਤੇ। ਇੱਥੋਂ ਅਗਰਬੱਤੀਆਂ ਪਰਚੇਸ ਕਰਕੇ ਤੁਸੀਂ ਇੱਥੇ ਬਾਹਰ ਲਗਾ ਸਕਦੇ ਹੋ, ਜੇ ਕਿਸੇ ਨੇ ਪ੍ਰੇਅਰ ਕਰਨੀ ਹੈ। ਪਰ ਮੇਨ ਚੀਜ਼ ਹੈ ਇੱਥੇ ਆਹ ਸੱਪ ਜਿਹੜੇ ਨੇ, ਤੁਸੀਂ ਇਹ ਦੇਖੋ ਬਹੁਤ ਵੱਡਾ ਸੱਪ ਹੈ। ਆ ਜਿਹੜਾ ਨੀਚੇ ਸੱਪ ਬਹੁਤ ਵੱਡਾ ਹੈ। ਦੋ ਨੇ ਇਹਦੇ ਅੰਦਰ ਸੱਪ, ਪਾਈਥਨ। ਇਹ ਹੈ ਪਾਈਥਨ ਸੱਪ। ਇੱਧਰ ਵਾਲੇ ਸੱਪ ਵੀ ਕਾਫੀ ਵੱਡੇ ਨੇ, ਪਰ ਆਹ ਜ਼ਿਆਦਾ ਹੀ ਵੱਡਾ ਬਈ, ਬਹੁਤ ਵੱਡਾ ਸੱਪ ਹੈ। ਮਲੇਸ਼ੀਆ ਦੇ ਵਿੱਚ ਅਕਸਰ ਹੀ ਪਾਈਥਨ ਪਾਏ ਜਾਂਦੇ ਨੇ, ਪਰ ਜਿਹੜੇ ਮਲੇਸ਼ੀਆ ਨੋਰਮਲ ਮਿਲਦੇ ਨੇ, ਉਹ ਆਹ ਵਾਲੇ ਜਿਹੜੇ ਬਲੈਕ ਵਾਲਾ ਇਹ ਮਿਲਦੇ ਨੇ ਨੋਰਮਲ ਇੱਥੇ। ਪਰ ਇਹ ਬਾਹਰ ਤਾਂ ਕਾਫੀ ਵੱਡੇ ਵੱਡੇ ਹੁੰਦੇ ਨੇ। ਆਹ ਬਹੁਤ ਵੱਡਾ ਹੈ, ਮੈਨੂੰ ਲੱਗਦਾ ਇੱਥੇ ਸਭ ਤੋਂ ਵੱਡਾ ਸੱਪ ਇਹੀ ਹੋਏਗਾ ਇਸ ਏਰੀਏ 'ਚ ਜਿੰਨੇ ਵੀ। ਬਾਕੀ ਮਲੇਸ਼ੀਆ 'ਚ ਕਾਫੀ ਸਾਰੇ ਟੈਂਪਲ ਹੈਗੇ ਨੇ ਇੱਦਾਂ ਦੇ, ਜਿਨ੍ਹਾਂ ਨੂੰ ਸਨੇਕ ਟੈਂਪਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਬਾਕੀ ਇਸ ਟੈਂਪਲ ਦੇ ਵਿੱਚ ਨਾ ਤੁਹਾਨੂੰ ਫੋਟੋਆਂ ਮਿਲਣਗੀਆਂ ਉੱਪਰ ਦੇਖੋ। ਪੂਰੇ ਟੈਂਪਲ ਦੇ ਵਿੱਚ ਲੱਗੀਆਂ ਹੋਈਆਂ। ਇਹ ਸ਼ਾਇਦ ਚਾਈਨੀਜ਼ ਦੇ ਵਿੱਚ ਨੇ, ਸਾਨੂੰ ਤਾਂ ਸਮਝ ਨਹੀਂ ਲੱਗਣੀਆਂ। ਪਰ ਇਹ ਮੈਨੂੰ ਲੱਗਦਾ ਹੈ ਇੱਥੇ ਦਾ ਜਿਹੜਾ ਇਤਿਹਾਸ ਹੈ ਉਹ ਦੱਸਿਆ ਹੋਇਆ ਹੈ, ਪੂਰਾ ਦਾ ਪੂਰਾ। ਸਫਾਈ ਪੂਰੀ ਹੈ ਇਸ ਟੈਂਪਲ ਦੇ ਵਿੱਚ। ਉਹ ਦੇਖ ਸਕਦੇ ਹੋ ਦੂਰ ਤੱਕ ਪੂਰੀਆਂ ਟੋਟਲ ਪੂਰੀ ਹਿਸਟਰੀ ਸ਼ਾਇਦ ਇਸ ਟੈਂਪਲ ਦੀ ਦੱਸੀ ਹੋਈ ਹੈ। ਬਾਕੀ ਦੇ ਵਿੱਚ ਸਾਰਾ ਕੁਛ ਮੈਨਸ਼ਨ ਕੀਤਾ ਹੋਇਆ। ਨੰਬਰ 7, ਨੰਬਰ 3 ਕਿੱਥੇ-ਕਿੱਥੇ ਪ੍ਰੇਅਰ ਕਰ ਸਕਦੇ ਆ। ਇਹ ਹੁਣ ਇੱਥੇ ਇਹ ਵੀ ਦੱਸਿਆ ਹੋਇਆ ਵੀ ਕਿਵੇਂ ਦੇ ਕੱਪੜੇ ਪਾ ਕੇ ਆਉਣੇ ਨੇ। ਤੇ ਇੱਥੇ ਲਿਖਿਆ ਹੋਇਆ ਜਦੋਂ ਫੋਟੋਸ ਡਿਊਰਿੰਗ ਅ ਕੁਐਸਚਨਿੰਗ ਸੈਸ਼ਨ ਚੱਲਦਾ ਉਦੋਂ ਫੋਟੋਆਂ ਵਗੈਰਾ ਨਹੀਂ ਖਿੱਚ ਸਕਦੇ। ਓਕੇ, ਪਰ ਇਸ ਟਾਈਮ ਕੁਐਸਚਨਿੰਗ ਸੈਸ਼ਨ ਨਹੀਂ ਹੈਗਾ ਤਾਂ ਆਪਾਂ ਫੋਟੋਆਂ ਮਤਲਬ ਖਿੱਚ ਸਕਦੇ ਹਾਂ। ਬਾਹਰਲਾ ਏਰੀਆ ਦਿਖਾਉਣਾ ਤੁਹਾਨੂੰ ਮੈਂ ਕਿੱਦਾਂ ਦਾ। ਬਾਹਰੋਂ ਵੀ ਬਹੁਤ ਸੋਹਣਾ ਹੈ, ਜਗ੍ਹਾ ਕਾਫੀ ਖੁੱਲੀ ਹੈ। ਇੱਕ ਛੋਟਾ ਜਿਹਾ ਟੈਂਪਲ ਇੱਧਰ ਵੀ ਹੈਗਾ। ਇੱਥੇ ਛੋਟੇ ਛੋਟੇ ਟੈਂਪਲ ਚਾਰੇ ਪਾਸੇ ਬਣੇ ਹੋਏ ਨੇ। ਮੇਨ ਜਿਹੜਾ ਟੈਂਪਲ ਹੈ ਉਹ ਇਹੀ ਹੈ। ਆ ਦੇਖੋ ਇੱਥੇ ਗੋਡੇ ਲਾ ਕੇ ਪ੍ਰੇਅਰ ਕਰਨ ਵਾਸਤੇ ਜਗ੍ਹਾ ਇੱਦਾਂ ਬਣੀ ਹੋਈ ਹੈ। ਇਹਨਾਂ ਨੇ ਪ੍ਰੋਵੀਜ਼ਨ ਇਹ ਵੀ ਰੱਖਿਆ ਹੋਇਆ ਵੀ ਗੋਡੇ ਥੱਲੇ ਜ਼ਮੀਨ 'ਤੇ ਨਾ ਲਾਣੇ ਪੈਣ ਅਤੇ ਬੰਦਾ ਸੌਖੇ ਤਰੀਕੇ ਦੇ ਨਾਲ ਜਿਹੜਾ ਪ੍ਰੇਅਰ ਕਰ ਸਕੇ। ਉਹਦੇ ਵਾਸਤੇ ਉਹਨਾਂ ਨੇ ਇੱਦਾਂ ਦੇ ਗੱਦੇ ਜਿਹੇ ਲਾਏ ਹੋਏ ਨੇ। ਇਹਨਾਂ 'ਤੇ ਪੈਰ ਟਿਕਾ ਕੇ ਪ੍ਰੇਅਰ ਕਰ ਸਕਦੇ। ਦੇਖ ਥਾਂ ਤੁਹਾਨੂੰ ਸੱਪਾਂ ਦੀਆਂ ਮੂਰਤੀਆਂ ਦਿਸਣਗੀਆਂ। ਇਹ ਬਹੁਤ ਹੀ ਸੋਹਣਾ ਟੈਂਪਲ ਹੈ, ਬਹੁਤ ਹੀ ਵਧੀਆ ਟੈਂਪਲ ਹੈ। ਇਹ ਹੈਗਾ ਜੀ ਚਾਈਨੀਜ਼ ਸਨੇਕ ਟੈਂਪਲ। ਤੁਹਾਨੂੰ ਮੈਂ ਬਾਹਰਲੇ ਪਾਸੋਂ ਵੀ ਦਿਖਾਉਂਦਾ, ਉਰਲੇ ਪਾਸੋਂ। ਪਹਿਲਾਂ ਮੈਂ ਪਰਲੇ ਸਾਈਡ ਗਿਆ ਸੀਗਾ। ਦੋਨੇ ਸਾਈਡ 'ਤੇ ਸਿਰਫ ਵੈਸੇ ਹੀ ਜਗ੍ਹਾ ਬਣੀ ਹੋਈ ਹੈ ਬੈਠਣ ਵਾਸਤੇ, ਅਤੇ ਬਾਕੀ ਪਾਰਕਿੰਗ ਸਪੇਸ ਹੈ। ਸਪੇਸ ਖੁੱਲ੍ਹੀ ਹੈ, ਕਿਸੇ ਨੇ ਬਹਿਣਾ ਬੁਹਣਾ ਹੋਵੇ ਤਾਂ। ਮੇਨ ਅਟਰੈਕਸ਼ਨ ਇਹਦਾ ਆਹ ਹੈ, ਲੋਕ ਆਹ ਦੇਖਣ ਆਉਂਦੇ ਨੇ ਇੱਥੇ। ਬਹੁਤ ਬੱਚੇ ਬੜੇ ਹੁੰਦੇ ਨੇ ਇੱਥੇ। ਅਤੇ ਇੱਥੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਹੱਥ 'ਚ ਫੜ ਕੇ ਫੋਟੋ ਵੀ ਖਿਚਾ ਸਕਦੇ ਹਾਂ, ਪਰ ਮੈਨੂੰ ਸ਼ੌਂਕ ਨਹੀਂ ਹੈਗਾ, ਸੋ ਆਪਾਂ ਐਵੇਂ ਠੀਕ ਆ। ਮੂਰਤੀਆਂ ਬੜੀਆਂ ਸੋਹਣੀਆਂ ਸੋਹਣੀਆਂ ਬਣੀਆਂ ਹੋਈਆਂ, ਸਪੈਸ਼ਲੀ ਆਹ ਸੱਪਾਂ ਵਾਲੀਆਂ। ਬਾਕੀ ਇੱਧਰ ਛੋਟੇ ਛੋਟੇ ਝਰਨੇ ਬਣਾਏ ਹੋਏ ਨੇ। ਖੂਬਸੂਰਤ ਤਾਂ ਪੂਰਾ ਵੈਸੇ ਦੇਖਿਆ ਜਾਵੇ ਵਿੱਚ। ਮਛਲੀਆਂ ਵੀ ਹੈਗੀਆਂ ਨੇ ਵਿੱਚ। ਆਹ ਮਛਲੀ ਪਾਣੀ 'ਚ ਚੱਲਦੀ ਪਈ ਸੀ, ਮੈਂ ਵੇਖਿਆ ਨਹੀਂ ਧਿਆਨ ਨਾਲ ਮਛਲੀ ਹੈ, ਮੈਨੂੰ ਲੱਗਿਆ ਕਿਤੇ ਇਹ ਵੀ ਸੱਪ ਹੀ ਹੈ, ਪਰ ਨਹੀਂ, ਇਹ ਫਿਸ਼ ਹੀ ਹੈ, ਮੱਛੀ ਹੋਈ ਹੈ ਨਿੱਕੀ ਜਿਹੀ। ਜਗ੍ਹਾ ਸੋਹਣੀ ਹੈ ਦੇਖਣ ਵਾਸਤੇ, ਵਿਜ਼ਿਟ ਕਰਨ ਵਾਸਤੇ। ਜਿਹੜੇ ਵੀਰ ਭਰਾ ਕਲਾਂਗ ਵਾਲੇ ਏਰੀਏ 'ਚ ਰਹਿੰਦੇ ਨੇ ਉਹ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਨੇ। ਜਗ੍ਹਾ ਵਿਜ਼ਿਟ ਕਰਨ ਵਾਲੀ ਹੈ। ਕਲਾਂਗ ਦੇ ਵਿੱਚ ਹੀ ਪੈਂਦਾ ਜੀ ਇਹ ਟੈਂਪਲ। ਇਹ ਹੈਗਾ ਹੈ ਜੀ ਮਲੇਸ਼ੀਆ ਦਾ ਸਨੇਕ ਟੈਂਪਲ। ਮੈਂ ਹੁਣ ਸ਼ੂਜ਼ ਪਾ ਕੇ ਆਉਣਾ, ਫਿਰ ਬਾਹਰਲਾ ਹਿੱਸਾ ਤੁਹਾਨੂੰ ਦਿਖਾਉਣਾ ਚੰਗੀ ਤਰ੍ਹਾਂ। ਇੱਥੇ ਮੈਨੂੰ ਨਾ ਇੱਕ ਚੀਨਾ ਮਿਲਿਆ ਅਤੇ ਮੈਨੂੰ ਆਂਦਾ ਆਪ ਕਹਾਂ ਸੇ। ਉਹਨੂੰ ਹਿੰਦੀ ਆਉਂਦੀ ਸੀ। ਮੈਂ ਕਿਹਾ ਮੈਂ ਇੰਡੀਆ ਸੇ, ਪੰਜਾਬ ਸੇ। ਮੈਂ ਕਿਹਾ ਆਪਕੋ ਹਿੰਦੀ ਆਤੀ ਹੈ? ਕਹਿੰਦਾ ਹਾਂ। ਕਹਿੰਦਾ ਥੋੜ੍ਹੀ ਥੋੜ੍ਹੀ। ਮੈਂ ਕਿਹਾ ਵਧੀਆ ਭਾਈ, ਥੋੜ੍ਹੀ ਥੋੜ੍ਹੀ। ਇਹ ਚੀਨੇ ਕਦੋਂ ਕਿਹੜਾ ਸੱਪ ਕੱਢ ਦੇਣ ਕੋਈ ਪਤਾ ਨਹੀਂ ਲੱਗਦਾ। ਸੱਪ ਹੀ ਸੱਪ, ਮੂਰਤਾਂ ਹੀ ਸੱਪਾਂ ਦੀਆਂ। ਇਹ ਹੈ ਸਨੇਕ ਟੈਂਪਲ ਕਲੈਂਗ। ਪਰ ਟੈਂਪਲ ਸੋਹਣਾ ਬਣਿਆ ਹੋਇਆ, ਸਫਾਈ ਬਹੁਤ ਹੈ ਟੈਂਪਲ ਦੇ ਵਿੱਚ। ਅਤੇ ਈਵਨਿੰਗ ਟਾਈਮ ਆ ਸਕਦੇ ਹੋ ਇੱਥੇ, ਸ਼ਾਮਾਂ ਨੂੰ 6 ਵਜੇ ਤੱਕ ਵੈਸੇ ਟਾਈਮਿੰਗ ਹੁੰਦਾ ਇਹਦਾ ਓਪਨ। ਪਰ ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਰਾਤ ਨੂੰ ਹੋਰ ਸੋਹਣਾ ਲੱਗਦਾ ਹੋਏਗਾ ਇਹ ਟੈਂਪਲ। ਅਤੇ ਟੈਂਪਲ ਬਹੁਤ ਸੋਹਣਾ ਹੈ ਜੀ।
ਆਸ-ਪਾਸ ਦਾ ਏਰੀਆ ਵੀ ਰੈਜ਼ੀਡੈਂਸ਼ੀਅਲ ਹੈ। ਬੈਂਬੂ ਲੱਗੇ ਹੋਏ ਨੇ। ਨਿੱਕੇ-ਨਿੱਕੇ ਟੈਂਪਲ ਬਾਹਰ ਬਣਾਏ ਹੋਏ ਨੇ। ਇਹ ਜਿਹੜੇ ਅੰਦਰ ਨੰਬਰ ਲਿਖੇ ਹੋਏ ਸੀ ਨੰਬਰ 1, 2 ਇਹ ਸਾਰੇ ਉਹ ਨੇ। ਉਹ ਸ਼ਾਇਦ ਫਸਟ ਵਾਲਾ ਹੈ, ਇਹ ਸੈਕਿੰਡ ਵਾਲਾ ਹੈ, ਇੱਕ ਆਹ ਵਾਲਾ ਹੈ। ਬਾਕੀ ਮੇਨ ਟੈਂਪਲ ਜਿਹੜਾ ਉਹ ਇਹ ਹੈ। ਇਹ ਹੈਗਾ ਜੀ ਕਲਾਂਗ ਦਾ ਸਨੇਕ ਟੈਂਪਲ। ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ। ਫਿਰ ਕਿਤੇ ਜਾਵਾਂਗੇ ਤੇ ਤੁਹਾਨੂੰ ਵੀਡੀਓ ਫਿਰ ਬਣਾ ਕੇ ਦਿਖਾਵਾਂਗੇ। ਉਦੋਂ ਤੱਕ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧਿਆਨ ਰੱਖੋ ਆਪਣਾ ਤੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਵੀ ਅਸੀਂ ਤੁਹਾਨੂੰ ਹੋਰ ਇਹੋ ਜਿਹੇ ਥਾਂ ਜਾ ਕੇ ਵਿਖਾ ਸਕੀਏ।